ਬਰਸਾਤਾਂ ਦਾ ਮੌਸਮ ਆ, ਤੁਹਾਨੂੰ ਪਤਾ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਬਹੁਤ ਇਨਫੈਕਸ਼ਨ ਵੱਧ ਜਾਂਦੀ ਹੈ ਬਾਡੀ ਦੇ ਵਿੱਚ, ਜਿਹਦੇ ਨਾਲ ਕਿ ਕਫ, ਖਾਂਸੀ, ਜ਼ੁਕਾਮ, ਨਜ਼ਲਾ, ਕਈਆਂ ਨੂੰ ਦਮੇ ਦੀ ਸ਼ਿਕਾਇਤ ਹੋ ਜਾਂਦੀ ਹੈ। ਤਾਂ ਮੈਂ ਇਹਦੇ ਵਾਸਤੇ ਬਹੁਤ ਸੌਖਾ ਜਿਹਾ ਉਪਾਅ ਲੈ ਕੇ ਆਈ ਹਾਂ। ਤੁਸੀਂ ਤੁਲਸੀ ਲੈਣੀ ਆ 5-7 ਪੱਤੇ, ਉਹਦੇ ਵਿੱਚ ਤੁਸੀਂ 4-5 ਕਾਲੀਆਂ ਮਿਰਚ ਐਡ ਕਰਨੀਆਂ ਨੇ, ਦੋਨਾਂ ਦੀ ਚਟਨੀ ਕੁੱਟ ਕੇ ਬਣਾ ਲਓ। ਔਰ ਤੁਸੀਂ ਫਿਰ ਇਹਦੇ ਵਿੱਚ ਸ਼ਹਿਦ ਐਡ ਕਰਨਾ, ਔਰ ਤੁਸੀਂ ਦਿਨ ਦੇ ਵਿੱਚ 3 ਵਾਰੀ ਖਾਣੀ ਆ ਕੋਸੇ ਦੁੱਧ ਦੇ ਨਾਲ। ਤੁਸੀਂ ਦੇਖੋਗੇ ਤੁਹਾਡੀ ਕਫ ਦੀ, ਖਾਂਸੀ ਦੀ, ਜ਼ੁਕਾਮ ਦੀ ਜਾਂ ਫਿਰ ਬੁਖਾਰ ਦੀ ਕਿੰਨੀ ਵਧੀਆ ਦਵਾਈ ਆ। ਤੁਸੀਂ ਇਹ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਸਾਰੇ ਤੰਦਰੁਸਤ ਹੋ ਜਾਣ। ਤੁਸੀਂ ਇਹ ਦਵਾਈ ਬੱਚੇ ਨੂੰ ਅੱਧੀ ਡੋਜ਼ ਦੇਣੀ ਆ, ਜਿਹਦੇ ਨਾਲ ਬੱਚਾ ਵੀ ਹਮੇਸ਼ਾ ਲਈ ਤੰਦਰੁਸਤ ਰਹੂਗਾ। ਧੰਨਵਾਦ।